सत श्रीकाल जी सारों, नवे ब्लॉग चा स्वागत आ। अच अपने बीजनी कणक तकरीबन जगह हैगी किले तीन कनाल पूरी चले आ। आपे लदनी पई पतंदर की, आपे डाया डूए जोड़ा आपने ना, एक एक थैला पाना वादू नहीं पाना है क्योंकि अपने खेत काफ़ी तकड़े हैं, ये हैवी जमीन आ, टाकर जमीन आ, ता करके तड़के का टाइम है। सुपर सीटर वाला भीर कहता आ गया मैं, पर वो आया नहीं है क्योंकि मैं तो टाइम का इन्ना पाबंद हाँ। तकरीबन मैं क्या बंदा लेट ना हो जाए, दो तीन किलिया का वीजे लेके आया कि फटाफट मैं देर हो जानी कि वह बंदे ने छेती पचाइए बीज। बाकी दिखाने थोनों माड़ा चानना हो गए, फिर स्वाद आना हूँ ब्लॉग का। पूरा टाइम नाल पहुँच गया, अजे सुपर सीडर वाला भीर आया नहीं है क्योंकि यार ओदी भी गल सही है ना, कई बंदे हैरान करते हैं ठीक है, बीजे नहीं लियाते हैं, पर उन्होंने मेरा नहीं तो ना पता कि यह टाइम का पक्का भवन फौजिया मैं जल कहता बंदे कहता समझो आ बीजनी अपने वो मोटर अपनी सारी सिरे तकर ये है पूरी डाकर तेड़ा देखो ये आ टाकी वाली मोटर से पर अपनी है 5 किले 3 कनाल जगह है तकरीबन है ना। कल का दिन फीड बनाई डंगर वास्ते, अज आ कर रहे हैं, परसों मैं गया हुआ था मरंडे, सारा ट्रैक्टर का माड़ा मोटा ही कम था, खासे कम थे ता करके लोट कराया। एक तो छतरी पवाई आ, एक फट्टी मुची हुई थी, फट्टी गर्म करा के फिर सट्टा नाल लोट कराई, एक थोड़ा जिहा डंडे च बलता वह भी लोट कराया गर्म करा के, बाकी ट्रैक्टर सारे नूं ग्रीस कराया। होर अजिंदी लवाई आ, देखो 80 रुपये की आई आ, बहुत घेंट आ। ये तो भाई जरूर चाहिए, किसी की जिद्दबाजी होंगी है ना, कोई बंदा कुछ भी पा सकता, ये थोड़ा ट्रैक्टर खत्म, 5-7 लाख की चीज़ थोड़ी खत्म, ये 80 रुपये ने ठीक है सेव है, ये बंदा ट्रैक्टर ठीक है, बंदा ला लो ट्रैक्टर ला लो। उपर तो फिर टेप थोड़ी जी ठीक कराई आ, ब्लूटूथ का वो खराब हो गया था, मेरे को होया था ब्लूटूथ चकनी हट गया था, बाकी होर तो कुछ नहीं कराया है ना। लो बाबा जी की फोटो, ट्रैक्टर यार बहुत बढ़िया है, मैं तो चाह भी नहीं पीती हैगी भरावो, हजे वो फोन आ गया, मैं अलार्म बजे ही था मेरा, मूँह जहा धोन लग्या था, बस अलार्म बजन के बाद तो फोन आ गया, कहना पीर आ जा, कहना मैं खड़ना ना पवे, मैं क्या भरावा तेन नहीं खड़ा दे, आप खड़ दी चाहे, आप पता नहीं किहड़े बजुर्ग की साडे की खेसी आ, यह चक लिया मैं क्योंकि ठंड बहुत हुंदी, जुकाम गल हजे भी माड़ा मोटा हो गया। रात मंडी च ते अपना मित्र आ गुरविंदर कैंडोवाल, उहदी जीरी दिखाई आ बेची आ, असीं उत्थे फिर लेट हो गए, झाड़ तार बहुत घट गया उहदा भी पतंदर दा, झाड़ सब दे घट आया। मेरा ब्लॉग बनाया पिया जिहड़ी आपां ने PR 121 PR 129 PR 126 वड्डी आ, उहदा ब्लॉग बनाउण नूं रहिंदा, तुहानूं दिखाउणा कि इहदे विच ती PR 121 है ना, PR 121 थोड़ा जिहा कम खराब कर गई, नहीं आपां बल्ले बल्ले ती अपनी, चलो फिर भी लोकां कि नहीं देखदे आ है ना, अपने पिंड लैवल ते अपने रिश्तेदार लैवल ते देखदे आ, बहुत कम खराब आ, उहदे नाल देखदे आ, परमात्मा ने बहुत सुणी आ, वधिया फस्ट टाइम खेती करी ती, बहुत वधिया रहा कम, एक्सपीरियंस बहुत वधिया रहा, नज़ारा बहुत आ यार अपने काम का, कोई किसी नाल लगबाजी नहीं, किसी दी है ना आए नहीं है कि थानू कोई कहूगा कुछ, क्योंकि मैं कल्ला अपना तो घर का भी नहीं कोई कहने वाला है कि हाँ भी पतंदरा उठ नक्का मोड़िया, और क्योंकि मैनू पता कि मैनू ये करना पैना सारा सिस्टम है ना, मेरे वे पर एक बार यार मैं रात को थानू दस दिना दिखा, बाबे ने बहुत कृपा करती,
ਕਿ ਆਪਾਂ ਨੂੰ ਲੋੜ ਹੀ ਨਹੀਂ ਪਈ ਐਤੀ ਬਹੁਤਾ ਮੱਥਾ ਮਾਰਨ ਦੀ, ਪਾਣੀ ਓ ਪਾਣੀ ਹੋ ਗਿਆ ਹੈ ਨਾ। ਉਹ 3 ਵਜੇ ਆਇਆ ਬਾਈ, ਦੋ ਸੱਪ ਬੈਠੇ ਮੈਨੂੰ ਦੇਖ ਕੇ ਵਿਚਾਰੇ, ਜਦੇ ਉਹਦੇ 'ਚ ਖੱਡਾਂ 'ਚ ਵੜ ਗਏ, ਉਹਦੇ ਖੱਡਾਂ ਬਹੁਤ ਹੁੰਦੀਆਂ ਨਾ ਦੇਖੋ, ਡਾਕਰ ਕਰਕੇ ਢਹਿੰਦੀ ਨਹੀਂ ਹੈਗੀ ਖੱਡ, ਜੋ ਖੱਡ ਹੋ ਗਈ ਵਾ ਉੱਕਣੀ ਰਹਿੰਦੀ ਆ, ਚੂਹੇ ਕਰ ਦਿੰਦੇ ਆ। ਫਿਰ ਮੈਂ ਮੁੜ ਕੇ ਨਹੀਂ ਆਇਆ ਹੈਗਾ, ਮੈਂ ਕਿਹਾ ਨਹੀਂ ਮਾਰਦੇ, ਮਾਰਨਾ ਤਾਂ ਹੈ ਨਹੀਂ ਕੋਈ ਵੀ, ਜੋੜਾ ਹੈ ਨਾ ਆਪਾਂ ਕਰ ਨਹੀਂ ਸਕਦੇ ਹੈਗੇ, ਫਿਰ ਜਿੱਦਬਾਜ਼ੀ ਪੈ ਜਾਂਦੀ ਇੱਕ। ਇੱਦਾਂ ਦਾ ਇਹੀ ਆ, ਮੈਂ ਅੱਜ ਕੱਲ੍ਹ ਦੇਖਿਆ ਹੈ ਨਾ ਦੁਨੀਆਦਾਰੀ ਦੇ ਵਿੱਚ ਵਫਾਦਾਰੀ ਰਹੀ ਨਹੀਂ ਹੈਗੀ, ਘਰ ਵਾਲਾ ਘਰ ਵਾਲੀ ਨੂੰ ਹੈ ਨਾ ਐਕਸਟਰਾ ਮੈਰੀਟਲ ਅਫੇਅਰ ਚਲਾ ਕੇ ਧੋਖਾ ਦੇਈ ਜਾਂਦਾ, ਘਰ ਵਾਲੀ ਘਰ ਵਾਲੇ ਨੂੰ ਦੇਈ ਜਾਂਦੀ ਹੈ ਦੁਨੀਆਦਾਰੀ 'ਚ ਹੈ ਨਾ। ਪੰਜਾਬ ਲੈਵਲ ਪਰ ਵੀ ਬਹੁਤ ਤੁਰ ਪਿਆ ਹੈ, ਪਹਿਲਾਂ ਗੋਰਿਆਂ ਦਾ ਕੰਮ ਹੁੰਦਾ ਤਾ, ਪਰ ਗੋਰੇ ਕਲੀਅਰ ਕੱਟ ਹੁੰਦੇ ਆ ਬਹੁਤ ਜ਼ਿਆਦਾ ਹੈ ਨਾ। ਪਰ ਯਾਰ ਸੱਪਾਂ ਦੇ ਵਿੱਚ ਇਹ ਚੀਜ਼ ਨਹੀਂ ਹੈਗੀ, ਜੇ ਆਪਾਂ ਇੱਕ ਚੀਜ਼ ਨੂੰ ਮਾਰ ਦਿੰਦੇ ਹਾਂ ਉਹ ਦੂਆ ਬਦਲਾ ਲੈਂਦੇ ਹੀ ਲੈਂਦਾ ਹੈ, ਜਿੱਦਬਾਜ਼ੀ ਹੋ ਜਾਂਦੀ ਆ ਕਿ ਤੈਂ ਮੇਰਾ ਘਰ ਉਜਾੜਿਆ ਮੈਂ ਤੇਰਾ ਉਜਾੜੂੰਗਾ, ਠੀਕ ਆ ਜਾ ਉਜਾੜੂੰਗੀ ਸੱਪ, ਜਾਂ ਜਿਹਨੂੰ ਨਾਗਣ ਕਹਿ ਦਿੰਦੇ, ਸੱਪਣੀ ਕਹਿ ਦਿੰਦੇ ਆ, ਇਹ ਬਦਲਾ ਲੈਂਦੀ ਆ, ਤਾਂ ਕਰਕੇ ਆਪਾਂ ਪੰਗਾ ਹੀ ਨਹੀਂ ਲਿਆ। ਆਪਾਂ ਆਉਂਦੇ ਬਹੁਤ ਘੱਟ ਆ, ਦੂਈ ਮੋਟਰ ਪਰ ਰਹੀਦਾ ਜ਼ਿਆਦਾਤਰ, ਉੱਥੇ ਉਹ ਗੀਤ ਗਾ ਤਾਂ ਉੱਥੇ ਉਹ ਲਿਖੀਦੇ ਆ ਸਾਰਾ ਸਿਸਟਮ। ਆਪਾਂ ਯਾਰ ਬੀਜਣ ਲੱਗੇ ਹਾਂ, ਹਾਂ ਤੁਹਾਨੂੰ ਬੀਜ ਤਾਂ ਦੱਸ ਦਈਏ, ਬਲੌਗ ਲੰਬਾ ਹੋਣ ਜਾ ਰਿਹਾ ਹੈ ਨਾ, ਹੋ ਜਾਣਾ, ਚਲੋ ਕੋਈ ਨਹੀਂ। ਆਪਾਂ ਨੇ ਬੀਜ ਬੀਜਣਾ ਵੀਰ ਆਹ ਮੋਟਰ ਪਰ, ਸ਼੍ਰੀ ਰਾਮ ਦਾ ਸੁਪਰ 272, ਬਹੁਤ ਜ਼ਿਆਦਾ ਚਰਚੇ ਸੁਣੇ ਆ, ਅੱਬਲਾ ਜਾਂ ਨਿਕਲੂਗਾ ਜਦ ਦੀਆਂ ਗੱਲਾਂ, ਚਰਚੇ ਤਾਂ PR 121 ਦੇ ਵੀ ਬਹੁਤ ਸੁਣੇ ਤੇ, ਠੀਕ ਆ। 2 ਸਾਲ ਹੋ ਗਏ ਪਿਛਲੇ PR 126 ਸਿਰੇ ਪਰ ਜਾ ਰਹੀ ਆ, 35-35 ਦੇ ਨੇੜੇ ਤੇੜ ਲੋਕਾਂ ਦਾ ਜਾ ਰਿਹਾ, ਖਰਚਾ ਬਹੁਤ ਘੱਟ ਆ, ਟਾਈਮ ਬਹੁਤ ਘੱਟ ਲੈਂਦੀ ਆ। ਮੈਂ 100 ਦਿਨ ਦੀ ਵਧਾਈ ਆ ਪੂਰੇ ਦੀ, ਠੀਕ ਹੈ ਜੀ। 9 ਤਰੀਕ ਨੂੰ ਲਾਈ ਤੀ, 9 ਜੁਲਾਈ ਨੂੰ, ਔਰ 19 ਤਰੀਕ ਨੂੰ ਵੱਢ ਹੋ ਗਈ ਪੂਰੀ, ਐਨ ਮੋਚਰ ਤਾਂ ਮੰਡੀ 'ਚ ਜਾ ਕੇ ਵਿਕੇ ਗਈ, ਇੱਕਣੀ ਹੱਥ ਨਾਲ ਦੇਖ ਕੇ ਮੋਚਰ ਕੱਢੇ ਹੀ ਨਹੀਂ ਕਹਿੰਦੇ ਸਿਰਾ, 90 ਤੋਂ ਲੈ ਕੇ 100 ਦਿਨ ਤੋਂ ਉੱਪਰ ਨਹੀਂ ਲੈਂਦੀ ਹੈਗੀ। PR 126 ਬੈਸਟ ਆ ਯਾਰ, ਬਸ ਆਏ ਆ 2 ਸਾਲ ਤਾਂ ਮਿੰਗਣ ਜੀ ਨਹੀਂ ਪਈ ਇਹਨੂੰ, ਨਹੀਂ ਮਿੰਗਣ ਬਹੁਤ ਨਾਥ ਮਾਰਦੀ ਆ, ਮਿੰਗਣ ਬਹੁਤ ਪੈਂਦੀ ਆ, ਬਾਬਾ ਕਿਰਪਾ ਕਰੇ ਇਹਦਾ ਬਦਲ ਵੀ ਹੈਗਾ। ਆਏ ਆ ਕਿ ਇੱਕ ਬੀਜ, ਕਦੇ ਇੱਕ ਬੀਜ ਨਾ ਲਾਓ ਯਾਰ, ਕੋਈ ਵੀ ਚਾਹੇ ਜੀਰੀ ਦਾ ਚਾਹੇ ਕਣਕ ਦਾ, 40-40 ਕੁਇੰਟਲ 50-50 ਕੁਇੰਟਲ ਕਿੱਲੇ 'ਚੋਂ ਆਵੇ, ਪਰ ਇੱਕ ਬੀਜ ਨਾ ਲਾਇਓ ਕਦੇ ਵੀ, ਮੇਰਾ ਐਕਸਪੀਰੀਅੰਸ ਹੈ ਇਹ, ਫਸ ਜਾਓਗੇ ਕਦੇ ਨਾ ਕਦੇ, ਕੁਦਰਤ ਦੀ ਮਾਰ ਪੈ ਜਾਂਦੀ ਆ। ਖੇਤੀਬਾੜੀ ਵਧੀਆ ਧੰਦਾ, ਕੋਈ ਮਾੜਾ ਧੰਦਾ ਨਹੀਂ ਹੈਗਾ, ਪਰ ਜੇ ਕੁਦਰਤ ਸਾਥ ਦੇਵੇ, ਕੁਦਰਤ ਮੇਰੇ ਹਿਸਾਬ ਨਾਲ 5 ਸਾਲ 'ਚ ਨੂੰ ਇੱਕ ਵਾਰ ਇੱਕ ਅੱਧੀ ਫਸਲ ਡੋਬ ਦਿੰਦੀ ਆ, ਇੱਕ 5 ਸਾਲ 'ਚ ਨੂੰ ਤੁਹਾਡੀ ਇੱਕ ਵਾਰ ਜੀਰੀ ਡੁੱਬਣੀ ਆ, ਜਮੀ ਖਤਮ ਹੋਣੀ ਆ, ਇੱਕ ਵਾਰ ਤੁਹਾਡੀ ਕਣਕ ਖਤਮ ਹੋਣੀ ਆ। ਗੰਨਾ ਤਾਂ ਹੀ ਤਾਂ ਕਹਿੰਦੇ ਪੱਕੀ ਫਸਲ ਆ, ਸਰਕਾਰ ਪੈਸੇ ਨਹੀਂ ਦਿੰਦੀ, ਹੁਣ ਜਾਵੇ ਜ਼ਿਮੀਦਾਰ ਕਿੱਧਰ ਨੂੰ ਹੈ ਨਾ, ਬੜਾ ਔਖਾ ਹੋਇਆ ਵਾ ਯਾਰ। ਚਲੋ ਸੁਪਰ ਸੀਡਰ ਵਾਲਾ ਆ ਜਾਵੇ ਫਿਰ ਦੇਖਦੇ ਹਾਂ, ਗਿੱਲ ਗੁੱਲ ਤਾਂ ਬਹੁਤ ਆ। ਡਾਕਰ ਦਾ ਇੱਕ ਇਹ ਫਾਇਦਾ, ਬਹੁਤ ਫਾਇਦੇ ਆ ਯਾਰ ਡਾਕਰ ਦੇ, ਦੂਈ ਮਿੱਟੀ ਨਾਲੋਂ, ਆਪਣੀ ਦੂਈ ਸਿਓਟੀ ਜ਼ਮੀਨ ਆ ਪਰਲੀ ਮੋਟਰ ਪਰ ਜਿਹੜੀ ਪਿੰਡ ਦੇ ਨੇੜੇ ਆ, ਉਹਦਾ ਪੰਗਾ ਹੀ ਬਹੁਤ ਆ, ਕਦੇ ਡੌਲਾਂ ਢਹਿ ਗਈਆਂ ਹੈ ਨਾ, ਕਦੇ ਕੁਛ ਹੋ ਗਿਆ, ਕਦੇ ਗਿੱਲ ਸੁੱਕ ਗਈ, ਇਹਦੇ 'ਚ ਨਾ ਗਿੱਲ ਸੁੱਕੇ ਨਾ ਇਹਦੀ ਡੌਲ ਟੁੱਟੇ, ਬਸ ਐਂ ਆ ਕਿ ਉੱਪਰ ਨੂੰ ਟੱਪ ਜੂਗਾ ਪਰ ਡੌਲ ਨਹੀਂ ਟੁੱਟਦੀ। ਪਰ ਇਹਨੂੰ ਐਂ ਆ, ਇਹ ਥੋੜ੍ਹਾ ਜਿਹਾ ਕੱਬੇ ਸੁਭਾਅ ਦੀ ਆ, ਇਹਨੂੰ ਦੇਖ ਕੇ ਛੇੜਨਾ ਪੈਂਦਾ, ਨਾ ਬਹੁਤੀ ਗਿੱਲੀ ਛੇੜ ਹੁੰਦੀ ਆ ਨਾ ਬਹੁਤੀ ਸੁੱਕੀ ਛੇੜ ਹੁੰਦੀ ਆ। ਗਿੱਲੀ ਛੇੜ ਹੋ ਗਈ ਤੁਹਾਡੇ ਐਡੇ ਐਡੇ ਡਲੇ ਬਣ ਜਾਣੇ, ਸੁੱਕੀ ਛੇੜ ਹੋ ਗਈ ਤਾਂ ਤੁਹਾਡੇ ਬਾਹ ਵਹੀ ਹੀ ਨਹੀਂ ਹੋਣਾ ਹੈਗਾ, ਡਲੇ ਫੇਰ ਹੋ ਜਾਣੇ। ਬਸ ਇਹਨੂੰ ਬੱਤ ਦੇ ਨਾਲ ਛੇੜ ਲਓ, ਔਰ ਕੱਦੂ ਇਹਦਾ ਠੋਕ ਕੇ ਕਰ ਦਿਓ, ਮੁੜ ਕੇ ਤੁਹਾਨੂੰ ਚਲਾਉਣ ਦੀ ਲੋੜ ਨਹੀਂ ਹੈਗੀ ਆਪਣਾ ਮੋਟਰ। ਆਹ ਸਿਸਟਮ ਆ, ਉਹ ਬਹੁਤ ਵਧੀਆ ਯਾਰ, ਨਜ਼ਾਰੇਦਾਰ ਮਿੱਟੀ ਆ। ਬਾਕੀ ਆ ਪਹੀ ਪਰ ਮੀਂਹ ਪੈਂਦੇ ਦੇ ਵਿੱਚ ਕੋਈ ਮੋਟਰਸਾਈਕਲ ਨਹੀਂ ਕੱਢ ਸਕਦਾ, ਸਕੂਟਰ ਤਾਂ ਕਹਿੰਦੇ ਮੋਢਿਆਂ ਪਰ ਲੈ ਕੇ ਜਾਣਾ ਪੈਂਦਾ, ਸਾਈਕਲ ਵੀ ਨਹੀਂ ਆਉਂਦਾ ਹੈਗਾ ਕਿਉਂਕਿ ਗਾਰਾ ਫਸ ਜਾਂਦਾ ਮੁੜ ਕੇ, ਜੇ ਤੁਸੀਂ ਲਾ ਲਿਆ ਨਰਮ ਨਰਮ ਤਾਂ ਲਾ ਲਿਆ, ਨਹੀਂ ਨਹੀਂ ਫਿਰ ਉਤਰਦਾ ਹੈਗਾ। ਲਓ ਜੀ ਬੀਜਤੀ ਆਪਾਂ ਨੇ ਸੁਪਰ 272 ਸ਼੍ਰੀ ਰਾਮ ਦੀ, 5 ਕਿੱਲੇ 3 ਕਨਾਲ, ਆ ਥੋੜ੍ਹੀ ਜਿਹੀ ਰਹਿ ਗਈਆਂ 2 ਫਾਂਟਾਂ, ਨਿਬੜ ਚੱਲਿਆ ਯਾਰ, ਬਹੁਤ ਜ਼ਿਆਦਾ ਥੱਕ ਗਿਆ, ਬਹੁਤ ਭੱਜ ਨੱਠਤੀ ਹੈ ਨਾ, ਵਿੱਚੇ ਕੱਖ ਪਾ ਕੇ ਆਇਆ, ਟੋਕਾ ਕਰਕੇ ਆਇਆ ਹੈ ਨਾ, ਸਵੇਰ ਦਾ ਚਲੋ ਚੱਲ ਰਿਹਾ, ਸਾਰੇ ਕੱਪੜੇ ਹੈ ਨਾ ਗੰਦੇ ਹੋ ਗਏ, ਸਭ ਕੁਝ ਬੁਰਾ ਹਾਲ ਹੋਇਆ ਵਾ,
ਸਰੀਰ ਐਂ ਮੰਗਦਾ ਕਿ ਸੌਈਏ ਰੋਟੀ ਖਾ ਕੇ। ਸਵੇਰ ਦੀ ਰੋਟੀ ਖਾਧੀ ਵੀ ਆ, ਜਿਹੜੀਆਂ 4-5 ਖਾਣੀ ਆ, ਮੁੜ ਕੇ ਤਾਂ ਬਸ 2 ਵਾਰ ਚਾਹ ਪੀਤੀ ਆ, ਨਿਬੜ ਗਿਆ ਕੰਮ ਆਪਣਾ ਇੱਧਰਲੀ ਮੋਟਰ ਦਾ। ਰਹਿ ਗਈ ਦੂਜੀ ਮੋਟਰ, ਪੂਛਾ ਬਣਾਉਂਦੇ ਹਾਂ, ਪੀਲੀ ਪੂਛਾ ਕੱਲ੍ਹ ਪਰਸੋਂ ਨੂੰ, ਫਿਰ ਦੇਖਦੇ ਹਾਂ। ਕੈਪ ਤਾਂ ਰੌਣੀ ਕਰਨੀ ਪਵੇ ਸ਼ਾਇਦ, ਮੈਨੂੰ ਲੱਗਦਾ ਕਿ ਰੌਣੀ ਕਰਨੀ ਪਊਗੀ, ਉਹ ਸਿਓਟੀ ਜ਼ਮੀਨ ਆ, ਛੇਤੀ ਸੁੱਕਦੀ ਆ ਉਹ, ਬਾਕੀ ਦੇਖਦੇ ਹਾਂ ਕਿਆ ਬਣਦਾ ਹੈ ਨਾ। ਉੱਧਰ ਗੁੱਲੀ ਡੰਡਾ ਬਹੁਤ ਹੁੰਦਾ, ਲੱਗਦਾ ਮੈਨੂੰ ਪਾੜ ਪਾ ਕੇ ਇੱਕ ਵਾਰ ਤਵੀਆਂ ਦਾ ਪਾਣੀ ਛੱਡ ਕੇ ਰੌਣੀ ਕਰਦੇ, ਗੁੱਲੀ ਡੰਡਾ ਹੋਊਗਾ ਉਹ ਮਰ ਜੂਗਾ ਸਾਰਾ। ਇੱਧਰ ਗੁੱਲੀ ਡੰਡਾ ਨਹੀਂ ਹੁੰਦਾ, ਇੱਧਰ ਸਪਰੇ ਕਰਨ ਦੀ ਵੀ ਕੋਈ ਲੋੜ ਨਹੀਂ ਹੈਗੀ, ਘੱਟ ਹੁੰਦਾ ਹੁੰਦਾ ਹੈਗਾ ਡਾਕਰ 'ਚ। ਉਰੇ ਆਪਾਂ ਸਟੰਪ ਜਾਂ ਬਾਹਰ ਦੀ ਮੋਮੀ ਜੀ ਕਰਦੇ ਹਾਂ, ਜਾਂ ਅਕਵੀਰਾ ਹੋ ਗਈ, ਮਹਿੰਗੀਆਂ ਬਹੁਤ ਆ ਯਾਰ ਇਹ। ਅਕਵੀਰਾ ਹੈਗੀ ਆ 2400 ਰੁਪਏ ਦੀ ਕਿੱਲਾ ਪਊਗੀ, ਮੋਮੀ ਜੀ 1800, ਸਟੰਪ ਉਹੀ 600-700 ਰੁਪਏ ਕਿੱਲਾ, ਫਿਰ ਲੇਬਰ ਲੈ ਦੀ, ਕਿਆ ਫਾਇਦਾ ਇੰਨੇ ਪੈਸੇ ਲਾ ਕੇ, ਕੋਈ ਫਾਇਦਾ ਨਹੀਂ ਯਾਰ। ਜ਼ਿਮੀਂਦਾਰ ਨੂੰ ਖਰਚੇ ਉਹ ਬਹੁਤ ਆ, ਸੂਰਜ ਵੀ ਢਲ ਗਿਆ, ਖੇਤ ਵਧੀਆ ਬਣਦੇ ਆ, ਕੋਈ ਵਾਹੁਣ ਦੀ ਲੋੜ ਨਹੀਂ ਹੈਗੀ, ਜਾਂ 500 ਪ੍ਰੋਸੀਡਰ ਨਾਲ ਬੀਜਣਾ ਸਰਾਂ, ਬਾਕੀ ਗੱਲਬਾਤ। ਚੰਗਾ ਜੀ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ, ਜੇ ਵਧੀਆ ਲੱਗਿਆ ਸਬਸਕ੍ਰਾਈਬ ਕਰ ਦਿਓ, ਠੀਕ ਆ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਿਓ ਕਿੰਨਾ ਝਾੜ ਰਿਹਾ, ਕਿੱਦਾਂ ਹੈ ਨਾ ਮਾਹੌਲ ਆ ਸਾਰਾ ਕੁਛ।